सत श्री अकाल, तुसी वेख रहे हो जी पंजाब हरियाणा हिमाचल। मैं हाँ शमित चौधरी, मुद्दे की बात लैके। तो मुद्दे की बात विच अज वो मुद्दा जिहड़ा इन्हां चोणां वाले वरे विच पंजाब दीआं सियासी पार्टियां लई सब तो उपर है। जी हाँ, नशे का मुद्दा। पंजाब सरकार ने तस्करां दी जायदाद अटैच करन दे हुकम दे दिते ने, ते एक महीने दे अंदर ड्रग्स माफिया नूं जेल भेजण दे हुकम सुनाए गए ने। इस तो पहलां बाकी सियासी पार्टियां अपनी सरकार विच नशे ते नत्थ पाउण दे लई जिहड़े चार हफ्ते या फिर चार महीनिया दे दावे करदियां आईआं ने, ते अजिहे विच सरकार दे सख्त हुकम नाल ड्रग्स तस्करां दे की कसेगा शिकंजा। ड्रग्स ते सूबे दे उप मुख्यमंत्री सरदार सुखबीर सिंह बादल वल्लों पुलिस अधिकारियां नूं स्मगलरां ते जायदाद कुरक करन दे सख्त निर्देश देण तों बाद इस ते सियासत शुरू हो गई है। बीजेपी इस नूं देर नाल लिया गया चंगा कदम दस रही है, ते आम आदमी पार्टी ते कांग्रेस सरकार नूं घेर रही है। ड्रग्स स्मगलर्स खिलाफ सख्त सरकार, ड्रग्स स्मगलर्स दी जायदाद होएगी कुर्क, एक महीने च ड्रग दी सप्लाई चेन तोड़न दे हुकम। पंजाब च ड्रग्स दे खिलाफ सूबे दे उप मुख्यमंत्री सरदार सुखबीर सिंह बादल दे इना सख्त निर्देशां तो बाद ए इशारा मिल गया है कि ड्रग्स नूं लेके सूबा सरकार होर सख्त हो गई है। ड्रग्स दे खिलाफ सारे सूबे दे ADGP अते SSP नाल मीटिंग करन तो बाद उप मुख्यमंत्री सरदार सुखबीर सिंह बादल ने हिदायतां जारी करदे होए कहा कि पुलिस नारकोटिक्स विभाग नाल तालमेल करके सरहद पार तो आने वाली ड्रग्स ते नजर रखे। इस दे नाल ही ड्रग स्मगलर दे बारे जानकारी देने वाले नूं 10,000 दे इनाम दा ऐलान भी किया गया है। सिर्फ इना ही नहीं, उप मुख्यमंत्री ने पुलिस अफसरां नूं एक महीने दे अंदर ड्रग्स चेन तोड़न दीआं सख्त हदायतां देंदे होए कहा कि किसी भी बेगुनाह नूं ड्रग्स दे मामले विच ना फसाया जावे। अकाली दल अते BJP इस नूं चंगा कदम दस रही है। मैं तो मानती हूँ जेड़े दिन तो बंदा रियलाइज़ करे कि जिहड़ी गलती हुई है उस दिन तो सवेरा है, बट होपफुली चंगा ज़्यादा हुंदा जे पहले दिन तो इस गल नूं मनदे होए, क्योंकि इन्ना बाद च जदों इशू चक्की गई तो पहले ही मान। उधर उप मुख्यमंत्री दे इन्ना सख्त निर्देशां तो बाद सियासत भी शुरू हो गई है। आम आदमी पार्टी इस नूं खाना पूर्ति दस रही है, तो कांग्रेस भी इस ते सवाल खड़े कर रही है। एक भी शब्द नहीं बोला, क्योंकि वो शायद कोई ना कोई अपनी अरेंजमेंट में उस समय ED का मसला चल रहा था, ड्रग्स का जो एनफोर्समेंट डायरेक्टरेट की इंक्वायरी थी उसको चलते हुए जब समय था तब कोई सरकार नहीं बोली कि जेड़े लोग विक्टिम बन चुके ने उन्हां दे ड्रग माफिया दे ये उन्हां उते केस पा रहे ने और उन्हां नूं पकड़ के जेड़े गरीब लोग जिन्हां नूं नशे ते लाया है उन्हां दीआं जेबां विच्चों ओ नशा थोड़ा बहुता कढ़ के उन्हां नूं नशे दे वपारी दस रहे ने। सूबे दे उप मुख्यमंत्री ने सारे जिलों के SSPs नूं निर्देश दिते ने कि वह अपने इलाके विच लोकां नाल मिल के 5 मैंबरी कमेटी का गठन करन ते पिंडां विच नशे के खिलाफ जागरूकता मुहिम चलाउण। इस मुहिम के तहत सूबा सरकार ने 6 महीनों के अंदर 3,000 पिंडां नूं जोड़न का टीचा मिथिया है। दिल्ली तो पंकज कपाही के नाल प्रीत परिंजा, जी मीडिया, चंडीगढ़। ते अज साडा डिस्कशन दा मुद्दा है ड्रग्स तस्करां ते कसेगा शिकंजा। जी पंजाब हरियाणा हिमाचल दे 3 सवाल ने, ओह तुहानू दस्सदे आं। पहला सवाल है साडा, पंजाब सरकार वल्लों तस्करां दी जायदाद अटैच करन दे हुकम दे की मायने ने। इह साडा पहला सवाल है, पंजाब सरकार वल्लों तस्करां दी जायदाद अटैच करन दे हुकम दे की मायने ने। दूजा सवाल है कि एक महीने दे अंदर ड्रग्स माफिया नूं जेल भेजण दा उप मुख्यमंत्री दा हुकम किन्ना अहम साबित होवेगा, ये साडा दूजा सवाल है। तीजा सवाल है कि पंजाब विच ड्रग्स तस्करां दे खिलाफ वड्डी कार्रवाई दे हुकम नाल नशे ते शिकंजा कस जावेगा, ये साडा तीसरा सवाल है। ते हुण दर्शकां तो साडा सवाल, मुद्दे की बात विच अज दर्शकां तो सवाल है कि पंजाब विच ड्रग्स स्मगलरां दी प्रॉपर्टी अटैच करन नाल नशे ते शिकंजा कसेगा। ते यस लई टाइप करो ZPHH/Y, नो दे लई टाइप करो ZPHH/N। एक बार फिर तो सवाल, क्या पंजाब विच ड्रग तस्करां दी प्रॉपर्टी अटैच करन नाल जिहड़ा नशे ते शिकंजा कसेगा, ये सवाल है। अपने जवाब सानू SMS राही भेजो ते 57575 इस नंबर ते अपने जवाब भेजो। दर्शकों तो सवाल है कि पंजाब विच ड्रग्स तस्करां दी जायदाद अटैच करन नाल नशे ते शिकंजा कसेगा। दयस लई टाइप करो ZPHH/Y ते नो दे लई टाइप करो ZPHH/N, इस नूं भेजो 57575 ते
SMS ਰਾਹੀਂ ਆਪਣੇ ਜਵਾਬ ਸਾਨੂੰ ਭੇਜੋ। ਇਸ ਤੋਂ ਇਲਾਵਾ ਲਾਈਵ ਕਾਲ ਵੀ ਤੁਹਾਡੀ ਲਵਾਂਗੇ ਦੂਸਰੇ ਸੈਗਮੈਂਟ ਵਿੱਚ। ਸਾਡਾ ਡਿਸਕਸ਼ਨ ਦਾ ਮੁੱਦਾ ਹੈ ਡਰੱਗ ਤਸਕਰਾਂ ਤੇ ਕਸੇਗਾ ਸ਼ਿਕੰਜਾ ਕਿਵੇਂ, ਤੇ ਸਾਡੇ ਨਾਲ ਗੈਸਟ ਨੇ ਆ ਸਿਕੰਦਰ ਸਿੰਘ ਮਲੂਕਾ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਨੇ। GS ਬਾਲੀ ਨੇ ਸਾਡੇ ਨਾਲ, ਕਾਂਗਰਸ ਵੱਲੋਂ ਹਿੰਮਤ ਸਿੰਘ ਸ਼ੇਰਗਿੱਲ, ਆਮ ਆਦਮੀ ਪਾਰਟੀ ਵੱਲੋਂ ਵਿਨੀਤ ਜੋਸ਼ੀ, BJP ਵੱਲੋਂ। ਸਭ ਤੋਂ ਪਹਿਲਾਂ ਮਲੂਕਾ ਸਾਹਿਬ, ਇਹ ਜਿਹੜਾ ਪ੍ਰੈਸ ਨੋਟ ਕੱਲ੍ਹ ਆਇਆ ਸੀ ਇਸ ਵਿੱਚ ਕਿਹਾ ਗਿਆ ਹੈ ਕਿ 1 ਮਹੀਨੇ ਦਾ ਟਾਈਮ ਹੈ ਅਤੇ ਪੁਲਿਸ ਰਜਿਸਟਰ ਕਰੇ ਕੇਸ ਜਿਹੜੇ ਡਰੱਗਸ ਦੇ ਲੋਟਸ ਨੇ ਅਤੇ ਇਸ ਤੋਂ ਇਲਾਵਾ ਉਹਨਾਂ ਦੀਆਂ ਪ੍ਰੋਪਰਟੀਜ਼ ਅਟੈਚ ਕੀਤੀਆਂ ਜਾਣ, ਡੈਡਲਾਈਨ 1 ਮਹੀਨੇ ਦੀ ਹੈ। ਤੁਹਾਨੂੰ ਕੀ ਲੱਗਦਾ ਇਹ ਜਿਹੜਾ ਹੁਕਮ ਹੈ ਇਹ ਕਿੰਨਾ ਕਾਰਗਰ ਸਾਬਤ ਹੋਵੇਗਾ? ਵੇਖੋ ਚੌਧਰੀ ਸਾਹਿਬ, ਜਿਹੜਾ ਨਸ਼ਿਆਂ ਦੇ ਖਿਲਾਫ, ਸਾਰੇ ਲੋਕ ਹੀ ਨਸ਼ਿਆਂ ਦੇ ਖਿਲਾਫ ਨੇ, ਭਾਵੇਂ ਨਸ਼ੇ ਸਾਰੀ ਦੁਨੀਆਂ ਦੇ ਵਿੱਚ ਨੇ, ਸਾਰੇ ਦੇਸ਼ ਦੇ ਵਿੱਚ ਨੇ, ਪਰ ਆਪਾਂ ਗੱਲ ਪੰਜਾਬ ਦੀ ਕਰਨੀ ਹੈ ਕਿਉਂਕਿ ਪੰਜਾਬ ਦੇ ਵਿੱਚ ਸਾਰੀਆਂ ਹੀ, ਮੈਂ ਨਹੀਂ ਕਹਿੰਦਾ ਕਿਸੇ 'ਤੇ ਕੋਈ, ਮੈਂ ਬਲੇਮ ਨਹੀਂ ਕਰਦਾ, ਮੈਂ ਕਹਿੰਦਾ ਸਾਰੇ ਲੋਕ ਹੀ ਨਸ਼ੇ, ਕੋਈ ਨਹੀਂ ਚਾਹੁੰਦਾ ਨਸ਼ੇ ਪੰਜਾਬ ਦੇ ਵਿੱਚ ਵਿਕਣ ਜਾਂ ਪੰਜਾਬ ਦੇ ਵਿੱਚ ਕੋਈ ਨਸ਼ੇ ਖਾਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਨਸ਼ੇ ਹੋਣੇ ਨਹੀਂ ਚਾਹੀਦੇ ਕਿਸੇ ਵੀ ਕੀਮਤ ਦੇ ਉੱਤੇ। ਜਿੱਥੋਂ ਤੱਕ ਸਖਤੀ ਦੀ ਗੱਲ ਹੈ, ਕਾਨੂੰਨ ਵੀ ਬਹੁਤ ਸਖਤ ਨੇ, ਸਖਤੀ ਵੀ ਬਹੁਤ ਕੀਤੀ ਹੈ, ਜਿੰਨੇ ਫੜ ਕੇ ਇਹਨਾਂ ਪਿਛਲੇ ਸਮਿਆਂ ਦੇ ਵਿੱਚ ਸਮਗਲਰ ਅੰਦਰ ਦਿੱਤੇ ਨੇ, ਇਹਨੇ ਸ਼ਾਇਦ ਕਿਸੇ ਸਰਕਾਰ ਨੇ ਕਦੇ ਨਾ ਦਿੱਤੇ ਹੋਣ, ਪਰ ਉਹਦੇ ਬਾਵਜੂਦ ਵੀ ਜਿਹੜੀ ਹੁਣ ਇੱਕ ਨਵੀਂ ਗੱਲ ਕੀਤੀ ਹੈ, ਇਹ ਨਹੀਂ ਹੈ ਕਿ ਜਿਹੜਾ ਆਪਾਂ ਕਹਿੰਦੇ ਕਿ 1 ਮਹੀਨੇ ਦੇ ਵਿੱਚ ਫੜ ਕੇ ਸਮਗਲਰਾਂ ਨੂੰ ਅੰਦਰ ਦਿਓ। ਸਮਗਲਰ ਤਾਂ ਜਦੋਂ ਵੀ ਥਿਆ ਜੂਗਾ ਉਹਦੇ ਅੰਦਰ ਦੇਣਾ, ਜਦੋਂ ਵੀ ਕੋਈ ਕਰੇਗਾ ਗਲਤ ਕੰਮ, ਚਾਹੇ ਉਹ ਕਿਸੇ ਕਿਸਮ ਦਾ ਵੀ ਨਸ਼ੇ ਦਾ ਕਰਦਾ, ਤੇ ਉਹਨੂੰ ਤੁਰਤ ਹੀ ਅੰਦਰ ਦੇਣਾ, ਕੋਈ 1.5 ਮਹੀਨਾ ਨਹੀਂ ਡੀਕਣਾ ਉਹਦੇ ਵਾਸਤੇ। ਪਰ ਉਹਦੇ ਜਿਹੜੇ ਮਹੀਨੇ ਦਾ ਮੇਰੀ ਸਮਝ ਦੇ ਵਿੱਚ ਸਮਾਂ ਦਿੱਤਾ ਹੈ, ਉਹ ਦਿੱਤਾ ਕਿ ਜਿਹੜੇ ਸਮਗਲਰਾਂ ਨੇ ਵੱਡੀਆਂ ਜਾਇਦਾਦਾਂ ਬਣਾ ਲਈਆਂ, ਉਹਨਾਂ ਦੇ ਪਰਚੇ ਰਜਿਸਟਰਡ ਹੋ ਗਏ ਨੇ, ਉਹ ਜੇਲ੍ਹ 'ਚ ਚਲੇ ਗਏ ਨੇ, ਕਈਆਂ ਨੂੰ ਸਜ਼ਾ ਵੀ ਹੋ ਗਈ ਹੈ, ਉਹ ਬੰਦਿਆਂ ਨੇ ਜੇ ਨਜਾਇਜ਼ ਕਮਾਈ ਕਰਕੇ ਏਡੀਆਂ ਵੱਡੀਆਂ ਜਾਇਦਾਦਾਂ ਬਣਾਈਆਂ ਨੇ, ਤੇ ਉਹ ਸਾਰੀਆਂ ਜ਼ਬਤ ਕਰ ਲਈਆਂ ਜਾਣ। ਇਹ ਫੈਸਲਾ ਕਿ 1 ਮਹੀਨੇ ਦੇ ਵਿੱਚ ਉਹਨਾਂ ਦੀਆਂ ਜਾਇਦਾਦਾਂ, ਸਾਰੀ ਗੱਲ ਨੂੰ ਪੜਤਾਲ ਕਰਕੇ, ਖੋਜ ਕਰਕੇ, ਜਿਨ੍ਹਾਂ ਨੇ ਨਜਾਇਜ਼ ਕਮਾਈ ਨਾਲ ਜਾਇਦਾਦਾਂ ਇੰਨੀਆਂ ਬਣਾਈਆਂ ਨੇ, ਉਹ ਸਾਰੀਆਂ ਅਟੈਚ ਕਰਕੇ ਜ਼ਬਤ ਕਰ ਲਈਆਂ ਜਾਣ, ਕਿਉਂਕਿ ਕਾਨੂੰਨ ਦੇ ਵਿੱਚ ਹੈ ਕਿ ਕੋਈ ਵੀ ਸਮਗਲਰ ਜੇ ਕੋਈ ਨਜਾਇਜ਼ ਜਾਇਦਾਦ ਖੜੀ ਕਰਦਾ, ਨਜਾਇਜ਼ ਜਾਇਦਾਦ ਬਣਾਉਂਦਾ, ਤਾਂ ਉਹ ਜ਼ਬਤ ਕੀਤੀ ਜਾ ਸਕਦੀ ਹੈ। ਸੋ ਉਸੇ ਕੜੀ ਦੇ ਵਿੱਚ 1 ਮਹੀਨੇ ਦਾ ਸਮਾਂ ਪੁਲਿਸ ਨੂੰ ਦਿੱਤਾ ਹੈ ਕਿ 1 ਮਹੀਨੇ ਵਿੱਚ ਸਾਰੇ ਸਮਗਲਰਾਂ ਦੀ, ਜਿਹੜੇ ਫੜੇ ਗਏ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਸਾਰਿਆਂ ਦੀ ਪੜਤਾਲ ਕਰਕੇ ਕੈਦ ਹੋ ਗਈ ਹੈ, ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਜਿਨ੍ਹਾਂ ਨੇ ਨਜਾਇਜ਼ ਬਣਾਈ ਹੈ, ਉਹ ਸਾਰੀ ਜ਼ਬਤ ਕਰ ਲਈ ਜਾਵੇ। ਇਹ ਹੈ ਤੇ ਸਮਗਲਰ ਦਾ 1 ਮਹੀਨੇ ਦਾ ਟਾਈਮ ਨਹੀਂ ਹੈਗਾ, ਠੀਕ ਹੈ ਮਲੂਕਾ ਸਾਹਿਬ, ਅੱਜ ਜੇ ਕੋਈ ਕਰੂਗਾ ਅੱਜ ਫੜਿਆ ਜਾਊ। ਜੀ, ਕਾਂਗਰਸ ਵੱਲੋਂ ਅਸੀਂ GS ਬਾਲੀ ਸਾਹਿਬ ਤੋਂ ਪੁੱਛਾਂਗੇ ਕਿ ਜਿਹੜਾ ਇਹ ਤਰੀਕਾ ਹੈ ਡਰੱਗ ਤਸਕਰਾਂ ਤੇ ਇਸ ਤਰੀਕੇ ਨਾਲ ਕਸੇਗਾ ਸ਼ਿਕੰਜਾ, 1 ਮਹੀਨੇ ਦਾ ਟਾਰਗੇਟ ਹੈ ਤੇ 6 ਮਹੀਨੇ ਦੇ ਵਿੱਚ ਜਿਹੜੇ 3000 ਪਿੰਡ ਹੈ ਉੱਥੇ ਪੁਲਿਸ ਤੇ ਪਬਲਿਕ ਵਿੱਚ ਮੀਟਿੰਗ ਕਰਵਾ ਕੇ ਇੱਕ ਤਾਲਮੇਲ ਕਮੇਟੀ ਬਣਾਈ ਜਾਵੇ, ਇਸ ਤਰੀਕੇ ਦਾ ਪ੍ਰੈਸ ਨੋਟ ਵਿੱਚ ਲਿਖਿਆ ਗਿਆ, ਕਿਆ ਇਸ ਟਾਰਗੇਟ ਨਾਲ ਇਹ ਜਿਹੜਾ ਕੰਮ ਹੈ ਪੂਰਾ ਹੋ ਜਾਵੇਗਾ? ਨਹੀਂ ਜੀ, ਮੈਨੂੰ ਨਹੀਂ ਲੱਗਦਾ ਇਹ ਕੰਮ ਚੌਧਰੀ ਸਾਹਿਬ ਹੋ ਪਾਏਗਾ। ਤੁਸੀਂ ਦੇਖੋ 9 ਸਾਲ ਦੀ ਸਰਕਾਰ ਦੇ ਵਿੱਚ ਇਹ 5 ਮਹੀਨਿਆਂ ਦੇ ਵਿੱਚ, ਪਿਛਲੇ 5-4 ਮਹੀਨਿਆਂ ਦੇ ਵਿੱਚ ਇਹਨਾਂ ਨੇ ਆਹ ਫੈਸਲਾ ਕੀਤਾ। ਦੇਖੋ ਨਸ਼ਾ ਜਿਹੜਾ ਹੈਗਾ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ, ਨਸ਼ਾ ਪੰਜਾਬ ਦੇ ਅੰਦਰ ਨਹੀਂ ਹੋਣਾ ਚਾਹੀਦਾ, ਇਹ ਜਿਹੜੇ ਸਮੈਕ ਜਾਂ ਹੋਰ ਚਿੱਟੇ ਜਾਂ ਇਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ, ਇਹ ਜਵਾਨੀਆਂ ਜਿਹੜੀਆਂ ਹੈਗੀਆਂ ਨੇ ਪੰਜਾਬ 'ਚ ਖਤਮ ਹੋ ਰਹੀਆਂ ਨੇ। ਇਹ ਤੁਸੀਂ ਦੇਖੋ ਅੱਜ ਹੀ 6 ਮਹੀਨਿਆਂ 'ਚ ਕਿਉਂ, ਅੱਜ ਤੋਂ 2.5 ਸਾਲ ਪਹਿਲੇ, 2 ਸਾਲ ਪਹਿਲੇ ਸਨਮਾਨੀ ਸ੍ਰੀ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਐਜੀਟੇਸ਼ਨ ਚਲਾਈ ਸੀ ਪੰਜਾਬ ਦੇ ਅੰਦਰ। ਉਹ ਐਜੀਟੇਸ਼ਨ ਕਿਹਦੇ ਖਿਲਾਫ ਚਲਾਈ ਸੀ ਉਹ ਅੱਜ ਤੱਕ ਵੀ ਸਾਨੂੰ ਨਹੀਂ ਇਸ ਗੱਲ ਦਾ ਪਤਾ ਕਿ ਸਰਕਾਰ ਨੇ ਆਪ ਹੀ ਐਜੀਟੇਸ਼ਨ ਚਲਾਈ ਇਸ ਚੀਜ਼ ਦੀ। ਨਸ਼ਾ ਮੁਕਤ ਹੋਣਾ ਪੰਜਾਬ, ਅਸੀਂ ਬਿਲਕੁਲ ਇਹਨਾਂ ਨਾਲ ਇਸ ਗੱਲ ਦੇ ਸਹਿਮਤ ਆ ਕਿ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਪੰਜਾਬ ਦੇ ਅੰਦਰ, ਜਵਾਨੀਆਂ ਖਤਮ ਹੋ ਰਹੀਆਂ ਨੇ, ਕਿਸਾਨੀਆਂ ਖਤਮ ਹੋ ਰਹੀਆਂ ਨੇ। ਤੁਹਾਡੇ ਕਹਿਣ ਦਾ ਮਤਲਬ ਦੇਰੀ ਹੋ ਗਈ, ਪਹਿਲਾਂ ਕਰਨਾ ਚਾਹੀਦਾ ਸੀ। ਪੈ ਰਿਹਾ ਹੈਗਾ ਬੱਚਿਆਂ ਤੇ ਬੜਾ ਗਲਤ ਪ੍ਰਭਾਵ, ਬਹੁਤ ਦੇਰੀ ਹੋ ਗਈ ਅੱਜ ਦੀ ਡੇਟ ਦੇ ਵਿੱਚ। ਠੀਕ ਹੈ ਜੀ, ਤੇ ਇਹੋ ਜਿਹਾ ਕੁਝ ਮੰਨ ਰਹੀ ਹੈ BJP। ਜੋਸ਼ੀ ਜੀ, ਇੱਥੇ ਨਵਜੋਤ ਕੌਰ ਸਿੱਧੂ ਵੱਲੋਂ ਬਿਆਨ ਆਇਆ ਹੈ ਕਿ ਦੇਰੀ ਨਾਲ ਚੁੱਕਿਆ ਹੋਇਆ ਕਦਮ ਹੈ। ਦੇਖੋ ਮੈਂ ਭੈਣ ਜੀ ਦੇ ਬਿਆਨ ਦੇ ਉੱਪਰ ਕਮੈਂਟ ਨਹੀਂ ਕਰਨਾ ਚਾਹੂੰਗਾ, ਲੇਕਿਨ ਇੱਕ ਗੱਲ ਮੈਂ ਕਹਿਣਾ ਚਾਹੂੰਗਾ, ਪੰਜਾਬ 'ਚ ਰਾਜ ਕਿਸੇ ਦਾ ਵੀ ਹੋਵੇ, ਉਹ ਨਸ਼ੇ ਦੇ ਤਾਂ ਖਿਲਾਫ ਹੀ ਖੜੇ ਦਿਖਣਗੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ ਰਾਜ ਹੈ, ਚਾਹੇ ਕਾਂਗਰਸ ਦਾ ਰਾਜ ਰਿਹਾ ਹੈ, ਤੇ ਚਾਹੇ ਕੁਛ ਪਾਰਟੀਆਂ ਸਪਨਾ ਲੈ ਰਹੀ ਕਿ ਉਹਨਾਂ ਦਾ ਰਾਜ ਆ ਸਕਦਾ ਹੈ। ਰਾਜ ਕਿਸੇ ਦਾ ਵੀ ਆਏਗਾ, ਪਰ ਰਾਜ ਕਿਸੇ ਦਾ ਹੋ ਸਕਦਾ ਹੈ, ਪਰ ਨਸ਼ੇ ਦੇ ਹਰ ਕੋਈ ਖਿਲਾਫ ਖੜਾ ਦਿਖੇਗਾ। ਸਮੱਸਿਆ ਪੰਜਾਬ ਦੀ ਇਹ ਹੈ ਕਿ ਪੰਜਾਬ ਨੂੰ ਨਸ਼ੇੜੀ ਪੇਂਟ ਕਰਤਾ ਗਿਆ ਹੈ। ਸਮੱਸਿਆ ਪੰਜਾਬ ਦੀ ਇਹ ਹੈ ਕਿ ਪੰਜਾਬ ਦੇ
पोलिटिकल सिस्टम के अंदर पोलिटिकल लीडर्स नू नशे दे पैडलर्स दे तौर ते नशे समगले पेंट करता गया है। समस्या यह है कि पंजाब ने अंदर नशे दे उपर बयान देना ओपोजिशन वास्ते एक फैशन स्टेटमेंट बन गया। ठीक है जी, देखो जिन्ना नशा पंजाब च है उन्ना ही नशा देश दे हर कोने च है, उन्ना ही नशा कैनेडा और यूएस च भी है। यूनाइटेड नेशन ऑर्गेनाइजेशन ने 1986 के अंदर जून 26 नू इंटरनेशनल ड्रग अब्यूज डे, इंटरनेशनल एंटी ड्रग डे जे आप प्लेन लैंग्वेज कह दिए मुकर्रर किया सीगा। उन्होंने तद पछाण लिया सी 1986 से कि नशा जड़ा पूरे वर्ल्ड वास्ते चैलेंज है, पूरे वर्ल्ड का पार्ट इंडिया, इंडिया का पार्ट पंजाब है, असं पंजाब च रहने हैं, जिस तन लग गए वो तन जाने। हुण मैं कांग्रेस नूं आम आदमी पार्टी नूं पुछदा, इह कहिंदे पंजाब च 70-80% लोग नशेड़ी ने, अगर इह कहिंदे ने 70% पंजाब दे लोग नशेड़ी ने ते मेरा इहनां नूं सिद्धा क्वेश्चन है कि इहनां दे पार्टी दे मैंबर भी ते पंजाब चों ने, कि इहनां दे पार्टी दे मैंबर भी 70% नशेड़ी ने। ठीक है जी, आम आदमी पार्टी साडे नाल नुमाइंदे हैगे ने हिम्मत सिंह शेरगिल। हिम्मत सिंह जी मेरे शमे जी एक मिनट, थोड़ा सारे दी बारी आएगी, जोशी जी सारे दी बारी आएगी, सारे दी बारी आएगी। हिम्मत सिंह जी इत्थे एक कहा जा रहा है कि समस्या जिहड़ी है वो नशे दी समस्या नहीं है, बस इहनूं जबरदस्ती पेंट कीता जा रहा है, क्या अजिहा है? अपने महल झांति मार के देखो क्या महल 70% लोग नशेड़ी ने, जे नहीं ने तो जड़ी पार्टियां बदनाम कर रही है उन्होंने मुंह तोड़ जवाब दो। हिम्मत सिंह शेरगिल जी तुहाडे ते इल्जाम लग रहा कि तुसीं पंजाब नूं इल्जाम पंजाब नूं बदनाम कर रहे हो। देखो जी इस तरह है कि तुसीं कितों पुछ लो पंजाब जो इस वेले नशियां दा हाल हैगा है, जिवें साडी जवानी नूं किवें मारिया जा रहा उत्थे। हुण जिहड़ी गल आ मैं फैक्ट्स ते गल करदा है, इनफोर्समेंट डायरेक्टोरेट दे अग्गे तीन समगलरां दे बयान आए ने, बिट्टू ओलक, भोला ते जगजीत चहल। बिट्टू ओलक पहलों अकाली दल दा ही ट्रेजरर सी अमृतसर यूनिट दा, भोला डीएसपी सी ते जगजीत चहल एक बहुत वड्डा इंडस्ट्रियल सी। हुण तीनों समगलर ने उन्हां तिन्हां ने विक्रम मजीठिया दा नाम लिया। सर इस तो असी अगे वधीए असी। हिम्मत सिंह जी असी ये गल कर रहे हैं जिहड़े कल हुक्म दिते गए ने। हिम्मत सिंह जी इल्जामबाजियां दा दौर नहीं चलेगा, अज असी मुद्दे ते चर्चा करांगे, असी अज सोल्यूशन लभांगे इस गल दा कि सरकार ने जिहड़ा टारगेट रख्या है कि 6 महीनों के अंदर अंदर इस तरीके नाल कीता जावे। कल जिहड़ा प्रेस नोट आया सी कि जिन्हें भी ड्रग लॉर्ड्स है उन्हां नूं अंदर कीता जावे, 1 महीने की डेडलाइन रखी गई है, ये जिहड़ा टारगेट रख्या गया ये किन्ना कु ढुकवां है, तुसीं की मानते हो? मैं वही गल कह रहा ना जी, ये एक प्राइमर फेशी तीन लोगों के बयान आए हैं, कोरैबोरेटिव एविडेंस है। पहले विक्रम मजीठिया की तुम प्रॉपर्टी अटैच करो, विक्रम मजीठिया हु शुड बी बिहाइंड बार्स। मैं इल्जाम नहीं ला रहा, मैं तथ्यों की गल कर रहा हूं। इनफोर्समेंट डायरेक्टोरेट के अगे तथ्य आया, कोरैबोरेटिव एविडेंस है, जो किसी होर का भी ना आया होंगे दैट परसन वुड हैव बीन बिहाइंड बार्स। विक्रम मजीठिया इज सिटिंग इन कैबिनेट, वो बंदा मंत्रिमंडल च बैठा हुआ है, ਉਹਦੀ ਪ੍ਰਾਪਰਟੀ ਅਟੈਚ ਕਰੋ। ਚਲੋ ਠੀਕ ਹੈ ਠੀਕ ਹੈ ਹਿੰਮਤ ਸਿੰਘ ਜੀ, ਨਹੀਂ ਪਾ ਰਹੇ ਜੇਲ੍ਹ ਦੇ ਵਿੱਚ। ਹਿੰਮਤ ਸਿੰਘ ਜੀ ਠੀਕ ਹੈ, ਤੁਸੀਂ ਆਪਣੀ ਗੱਲ ਰੱਖੀ। ਹਿੰਮਤ ਸਿੰਘ ਜੀ 1 ਮਿੰਟ ਸ਼ਾਂਤੀ, ਤੁਸੀਂ ਆਪਣਿਆਂ ਨੂੰ ਬਚਾ ਰਹੇ ਹੋ, ਤੁਸੀਂ ਵਿਕਟਮ। 1 ਮਿੰਟ ਸ਼ਾਂਤੀ ਹਿੰਮਤ ਸਿੰਘ ਜੀ। ਮਲੂਕਾ ਸਾਹਿਬ ਇਲਜ਼ਾਮ ਲੱਗ ਰਹੇ ਨੇ ਕਿ ਤੁਹਾਡੇ ਨਾਲ ਹੀ ਬੈਠੇ ਨੇ, ਇਲਜ਼ਾਮ ਤੁਸੀਂ ਜਵਾਬ ਦਿਓ। ਵੇਖੋ ਚੌਧਰੀ ਸਾਹਿਬ, ਗੱਲ ਇਹ ਹੈ ਕਿ ਇਲਜ਼ਾਮ ਲਾਉਣਾ ਜਿੱਡਾ ਸੌਖਾ ਕੰਮ ਹੈ, ਇਦੋਂ ਕੋਈ ਹੋਰ ਕੋਈ ਕੰਮ ਸੌਖਾ ਨਹੀਂ ਹੈਗਾ। ਨਾਲੇ ਆਮ ਆਦਮੀ ਪਾਰਟੀ ਕੋਲੇ ਕੋਈ ਏਜੰਡਾ ਤਾਂ ਹੈ ਨਹੀਂ ਸਵਾਏ ਝੂਠ ਬੋਲਣ ਤੋਂ। ਤੇ ਆਮ ਅਸੀਂ ਝੂਠ ਨਹੀਂ ਬੋਲਦੇ, ਅਸੀਂ ਝੂਠ ਨਹੀਂ ਬੋਲਦੇ। ਸ਼ੇਰਗਿਲ ਜੀ ਮੈਂ ਛੋਟੀ ਗੱਲ ਚ ਬੋਲਿਆ ਨਹੀਂ, ਮੈਂ ਛੋਟੀ ਗੱਲ ਚ ਬੋਲਿਆ ਨਹੀਂ, ਇਉਂ ਜੇ ਬੋਲੋਗੇ ਫਿਰ ਅਸੀਂ ਵੀ ਨਹੀਂ। ਸ਼ੇਰਗਿਲ ਜੀ ਸ਼ਾਂਤੀ ਸ਼ਾਂਤੀ ਸ਼ਾਂਤੀ, ਤੁਸੀਂ ਫਿਰ ਬੋਲੋ ਨਾ ਬੋਲੋ, ਤੁਸੀਂ ਆਪਦੀ ਗੱਲ। ਸ਼ੇਰਗਿਲ ਜੀ ਸ਼ਾਂਤੀ, ਤੁਹਾਡਾ ਨੰਬਰ ਆਏਗਾ। ਸ਼ੇਰਗਿਲ ਜੀ ਸ਼ਾਂਤੀ ਸ਼ਾਂਤੀ ਬੋਲਦੇ ਯਾਰ, ਚੁੱਪ ਕਰ ਜਾਓ। ਸ਼ੇਰਗਿਲ ਸਾਹਿਬ ਸ਼ਾਂਤੀ ਸ਼ਾਂਤੀ, ਪਾਰਟੀ ਹੈ ਐਡੀ ਵੱਡੀ, ਹੋਰ ਕੋਈ ਗੱਪੀ ਪਾਰਟੀ ਮੈਂ ਤਾਂ ਅੱਜ ਤਾਈਂ ਵੇਖੀ। ਇਹਨਾਂ ਦਾ ਡੀਐਸਪੀ, ਇਹਨਾਂ ਦਾ ਹੀ ਪਾਰਟੀ ਦਾ ਲੀਡਰ ਤੇ ਇੱਕ ਇੰਡਸਟਰੀਸਟ ਨੇ ਕਿਹਾ ਕਿ ਕਿਵੇਂ ਸਾਰਾ ਟਾਈਮ ਜੀ ਇਹਨੂੰ ਦੇ ਦਿਓ, ਸ਼ੇਰਗਿਲ ਨੂੰ ਹੀ ਚੁੱਪ ਰਹਿੰਦੇ ਆ ਸਾਰੇ, ਇਹਨਾਂ ਨੂੰ ਦੇ ਦਿਓ ਸਾਰਾ ਟਾਈਮ, ਮੂੰਹ ਤੇ ਹੁਣੀ ਰੱਖ ਲੈਂਦੇ ਆ ਸੀਗਾ। ਅਕਿਊਜ਼ ਵੀ ਬਣਾਇਆ ਗਿਆ। ਹਿੰਮਤ ਸਿੰਘ ਜੀ ਸ਼ਾਂਤੀ, 1 ਮਿੰਟ ਸ਼ਾਂਤੀ, ਦੂਜਿਆਂ ਦੀ ਵੀ ਗੱਲ ਹੋਣ ਦਿਓ, 1 ਮਿੰਟ ਸ਼ਾਂਤੀ। ਇਸ ਤਰੀਕੇ ਨਾਲ ਕਿਓਸ ਨਾ ਤੁਸੀਂ ਕਰੋ ਇਸ ਬਹਿਸ ਵਿੱਚ, ਸ਼ਾਂਤੀ ਨਾਲ ਸ਼ਾਂਤੀ ਨਾਲ ਹਰ ਕਿਸੇ ਦਾ ਜਵਾਬ ਲਿਆ ਜਾਵੇਗਾ, ਸ਼ਾਂਤੀ ਨਾਲ। ਹਾਂਜੀ ਮਲੂਕਾ ਸਾਹਿਬ,
ਉਹ ਸ਼ਮੀ ਜੀ ਝੂਠ ਬੋਲਣ ਸਵਾਇ ਕਰਦੇ ਕੀ ਨੇ ਬਿਲਕੁਲ ਅਸੀਂ ਇਹ ਦੇਖੋ ਅਸੀਂ ਅਸੀਂ ਇੰਟਰਪਟ ਚੌਧਰੀ ਸਾਹਿਬ ਇਹ ਗੱਲ ਸੁਣਨੀ ਨਹੀਂ ਚਾਹੁੰਦੇ ਹਿੰਮਤ ਸਿੰਘ ਜੀ ਇੱਕ ਮਿੰਟ ਰੁਕ ਜਾਓ ਰੁਕ ਜਾਓ ਹਿੰਮਤ ਸਿੰਘ ਜੀ ਸ਼ਾਂਤੀ ਮੁੱਦੇ ਡਿਸਕਸ ਹੋ ਰਹੇ ਇੱਥੇ ਕੋਈ ਲੜਾਈ ਨਹੀਂ ਹੋ ਰਹੀ ਇੱਥੇ ਉਸ ਟੀਚੇ ਬਾਰੇ ਗੱਲ ਹੋ ਰਹੀ ਹੈ ਕਿ ਡਰਗ ਤਸਕਰਾਂ ਦੇ ਕਿਵੇਂ ਸਿਕੰਜਾ ਕਸੇਗਾ ਹਿੰਮਤ ਸਿੰਘ ਜੀ ਇੱਕ ਮਿੰਟ ਸ਼ਾਂਤੀ ਰੱਖੋ ਤੁਸੀਂ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਹਿੰਮਤ ਸਿੰਘ ਜੀ ਸ਼ਾਂਤੀ ਹਿੰਮਤ ਸਿੰਘ ਜੀ ਤੁਸੀਂ ਤਾਂ ਮਤਲਬ ਪੂਰੀ ਬਹਿਸ ਦਾ ਜੋ ਲੈਵਲ ਹੈ ਉਸਨੂੰ ਵਿਗਾੜ ਰਹੇ ਹੋ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਸ਼ਾਂਤੀ ਦੂਜਿਆਂ ਦੀ ਗੱਲ ਵੀ ਹੋ ਲੈਣ ਦਿਓ ਹਿੰਮਤ ਸਿੰਘ ਜੀ ਚਾਰ ਪਾਰਟੀਆਂ ਬੈਠੀਆਂ ਨੇ ਸਾਰੇ ਆਪਣੀ ਆਪਣੀ ਗੱਲ ਰੱਖਣਗੇ ਸਿਰਫ ਆਮ ਆਦਮੀ ਪਾਰਟੀ ਦਾ ਮੰਚ ਨਹੀਂ ਹੈ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਸ਼ਾਂਤੀ ਅੱਗੇ ਕਿੱਦਾਂ ਵਧਾਂਗੇ ਅਸੀਂ ਅੱਛਾ ਤੁਸੀਂ ਐ ਕਰੋ ਤੁਸੀਂ ਉੱਥੇ ਚੰਡੀਗੜ੍ਹ ਸਟੂਡੀਓ ਵਿੱਚ ਆਪਸ ਵਿੱਚ ਲੜ ਲਓ ਹਿੰਮਤ ਸਿੰਘ ਜੀ ਤੁਸੀਂ ਚੁੱਪ ਹੋਣ ਦਾ ਨਾਮ ਨਹੀਂ ਲੈ ਰਹੇ ਹੋ ਇਹ ਵੀ ਲੋਕ ਦੇਖ ਰਹੇ ਨੇ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਸ਼ਾਂਤੀ ਇਸ ਤਰੀਕੇ ਨਾਲ ਨਹੀਂ ਚੱਲਦੀ ਬਹਿਸ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਤੁਸੀਂ ਸੁਣ ਨਹੀਂ ਰਹੇ ਹੋ ਬਿਲਕੁਲ ਵੀ ਦੂਜੇ ਦੀ ਗੱਲ ਤੁਸੀਂ ਦੂਜੇ ਦੀ ਗੱਲ ਨਹੀਂ ਬਿਲਕੁਲ ਵੀ ਸੁਣ ਰਹੇ ਹੋ ਹਿੰਮਤ ਸਿੰਘ ਜੀ ਸ਼ਾਂਤੀ ਰੱਖੋ ਸ਼ਾਂਤੀ ਲੜਾਈ ਵਾਲਾ ਮਾਹੌਲ ਪੈਦਾ ਕਰ ਰਹੇ ਤੁਸੀਂ ਇਹਨਾਂ ਦੀ ਆਵਾਜ਼ ਡਾਊਨ ਕਰ ਦਿੱਤੀ ਜਾਵੇ ਫਿਰ ਹਿੰਮਤ ਸਿੰਘ ਜੀ ਤੁਸੀਂ ਸ਼ਾਂਤੀ ਰੱਖੋ ਸ਼ਾਂਤੀ ਤੁਸੀਂ ਚੁੱਪ ਕਿਉਂ ਨਹੀਂ ਕਰ ਰਹੇ ਹੋ ਬੋਲੀ ਜਾਂਦਾ ਗੱਲ ਕਹਿਣ ਨੂੰ ਹੈ ਨਹੀਂ ਹਿੰਮਤ ਸਿੰਘ ਜੀ ਤੁਸੀਂ ਇੱਥੇ ਬਹਿਸ ਵਾਸਤੇ ਨਹੀਂ ਆਏ ਹੋ ਤੁਸੀਂ ਵਨ ਸਾਈਡਡ ਕਰਨ ਵਾਸਤੇ ਆਏ ਹੋ ਸਭ ਕੁਝ ਹਿੰਮਤ ਸਿੰਘ ਜੀ ਤੁਸੀਂ ਦੂਸਰੇ ਦੀ ਗੱਲ ਕਿਉਂ ਨਹੀਂ ਸੁਣ ਰਹੇ ਹੋ ਹਿੰਮਤ ਸਿੰਘ ਜੀ ਤੁਸੀਂ ਕਰ ਕੀ ਰਹੇ ਹੋ ਹਿੰਮਤ ਸਿੰਘ ਜੀ ਤੁਸੀਂ ਆਮ ਆਦਮੀ ਪਾਰਟੀ ਦਾ ਸਟੈਂਡ ਰੱਖਣ ਵਾਸਤੇ ਆਏ ਹੋ ਇੱਥੇ ਕਿ ਸਿਰਫ ਆਪਣੀ ਗੱਲ ਕਰਨ ਵਾਸਤੇ ਆਏ ਹੋ ਕੋਈ ਤੁਸੀਂ ਤੱਥਾਂ ਤੇ ਗੱਲ ਕਰਨ ਵਾਸਤੇ ਨਹੀਂ ਆਏ ਹੋ ਤੁਸੀਂ ਇਲਜ਼ਾਮ ਲਗਾਉਣ ਵਾਸਤੇ ਆਏ ਹੋ ਇੱਥੇ ਸਿਰਫ ਹਿੰਮਤ ਸਿੰਘ ਜੀ ਸਿਰਫ ਇਲਜ਼ਾਮਵਾਦੀਆਂ ਵਾਸਤੇ ਆਏ ਹੋ ਸਿੱਧੂ ਦੇ ਬਿਆਨ ਤੁਸੀਂ ਸੁਣ ਲਓ ਇਹਨਾਂ ਦੀ ਆਪਣੀ ਪਾਰਟੀ ਵਾਲੇ ਕਹਿ ਰਹੇ ਆ ਬਿਲਕੁਲ ਇਟ ਇਜ਼ ਸ਼ੇਮਫੁਲ ਹਿੰਮਤ ਸਿੰਘ ਜੀ ਐ ਕਰੋ ਤੁਸੀਂ ਇੱਥੇ ਚੰਡੀਗੜ੍ਹ ਸਟੂਡੀਓ ਤੋਂ ਐਂਕਰ ਬਣ ਜਾਓ ਫਿਰ ਤੁਸੀਂ ਡਿਸਕਸ਼ਨ ਹੈਂਡਲ ਕਰ ਲਓ ਪੂਰੀ ਤੁਸੀਂ ਆਪਣੀ ਮਰਜ਼ੀ ਕਰਨੀ ਹੈ ਤੁਸੀਂ ਐਂਕਰ ਬਣ ਕੇ ਇੱਥੇ ਡਿਸਕਸ਼ਨ ਕਰੋ ਫਿਰ ਪੂਰੀ ਤੁਸੀਂ ਦੇਖੋ ਤਿੰਨ ਤਿੰਨ ਜਿਹੜੇ ਸਮਗਲਰ ਨੇ ਉਹ ਕਹਿ ਰਹੇ ਨੇ ਨਹੀਂ ਮੈਂ ਦੇਖੋ ਤੁਸੀਂ ਜੇ ਇਹ ਗਲਤ ਹਿੰਮਤ ਸਿੰਘ ਜੀ ਤੁਸੀਂ ਇੱਕ ਵਾਰ ਵੀ ਸ਼ਾਂਤ ਨਹੀਂ ਹੋਏ ਹੋ ਕਿੰਨੀ ਦੇਰ ਹੋ ਗਈ ਤੁਹਾਨੂੰ ਬੋਲਦਿਆਂ ਨੂੰ ਤੁਸੀਂ ਇੱਕ ਵਾਰ ਵੀ ਸ਼ਾਂਤ ਨਹੀਂ ਹੋਏ ਹੋ ਇਟਸ ਵੈਰੀ ਸੀਰੀਅਸ ਇਸ਼ੂ ਇਟ ਇਜ਼ ਵੈਰੀ ਸੀਰੀਅਸ ਇਸ਼ੂ ਮਲੂਕਾ ਸਾਹਿਬ ਤੁਸੀਂ ਬੋਲੋ ਜੇ ਇਉਂ ਚਲਾਉਣੀ ਹੈ ਬਹਿਸ ਸਿਮਤ ਜੀ ਨਹੀਂ ਚੱਲੇਗੀ ਵੇਖੋ ਇੱਕ ਬੰਦਾ ਐਵੇਂ ਬੋਲੀ ਜਾਵੇ ਬੇਲਗਾਮ ਹੋ ਕੇ ਕੋਈ ਡਿਸਿਪਲਨ ਨਹੀਂ ਇਹ ਤਾਂ ਅਨਡਿਸਿਪਲਨ ਬੰਦੇ ਆ ਝੂਠ ਬੋਲੀ ਜਾਂਦੇ ਆ ਕਰਕੇ ਤੋਂ ਲੈ ਕੇ ਕੋਈ ਇਹਨਾਂ ਕੋਲੇ ਗੱਲ ਹੈ ਨਹੀਂ ਕਹਿਣ ਨੂੰ ਉਹ ਸੁਣਨਾ ਨਹੀਂ ਚਾਹੁੰਦੇ ਹਿੰਮਤ ਸਿੰਘ ਜੀ ਤੁਸੀਂ ਬਸ ਆਪਣਾ ਟਾਰਗੇਟ ਲੈ ਕੇ ਚੱਲੇ ਹੋਏ ਹੋ ਬਸ ਸੁਣੋ ਮੈਂ ਪ੍ਰਾਪਰਟੀ ਅਟੈਚ ਹਿੰਮਤ ਸਿੰਘ ਜੀ ਤੁਸੀਂ ਮੁੱਦੇ ਕਿਉਂ ਨਹੀਂ ਡਿਸਕਸ ਕਰ ਰਹੇ ਹੋ ਸੁਣ ਤਾਂ ਸਹੀ ਪਤਾ ਲੱਗੇ ਗੱਲ ਮੈਟਰ ਆਫ ਫੈਕਟ ਇਹ ਰੌਲਾ ਪਾਉਂਦਾ ਸਾਈ ਚੱਲੋ ਸਾਡੀ ਦੀ ਆਵਾਜ਼ ਚੱਲੇ ਝੂਠ ਬੋਲਣਾ ਬੋਲੀ ਚੱਲੇ ਬੁਲਾਈ ਚੱਲੋ ਸਾਨੂੰ ਕੋਈ ਬਿਲਕੁਲ ਝੂਠ ਨਹੀਂ ਬੋਲ ਰਹੇ ਹਿੰਮਤ ਸਿੰਘ ਜੀ ਤੁਸੀਂ ਸ਼ਾਂਤੀ ਰੱਖੋਗੇ ਹਿੰਮਤ ਸਿੰਘ ਜੀ ਤੁਸੀਂ ਸ਼ਾਂਤੀ ਰੱਖੋਗੇ ਥੋੜੀ ਦੇਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਹਿੰਮਤ ਸਿੰਘ ਜੀ ਫਿਰ ਐ ਕਰ ਰਹੇ ਤੁਸੀਂ ਆਪਣਾ ਹੀ ਇੱਥੇ ਆਪਣਾ ਹੀ ਆਪਣੀ ਗੱਲ ਰੱਖ ਰਹੇ ਆਪਣਾ ਹੀ ਰਾਗ ਤੁਸੀਂ ਅਲਾਪ ਰਹੇ ਹੋ ਹੋਰ ਕਿਸੇ ਦੀ ਗੱਲ ਨਹੀਂ ਤੁਸੀਂ ਸੁਣ ਰਹੇ ਹੋ ਸਾਰੇ ਝੂਠੇ ਨੇ ਇਹ ਤੂੰ ਸੱਚਾ ਬੰਦਾ ਸ਼ਾਇਦ ਹੀ ਲੱਭੇ ਪੰਜਾਬ 'ਚ ਕੋਈ ਅਸੀਂ ਸੱਚ ਬੋਲ ਰਹੇ ਹਾਂ ਜੀ ਬਿਲਕੁਲ ਆਪਣਾ ਅਸੀਂ ਲੋਕਾਂ ਦੀ ਆਵਾਜ਼ ਮੰਨਗੇ ਹਿੰਮਤ ਸਿੰਘ ਜੀ ਤੁਸੀਂ ਮੁੱਦੇ ਤੇ ਨਹੀਂ ਆ ਰਹੇ ਹੋ ਤੁਸੀਂ ਬਸ ਆਪਣੀ ਮਰਜ਼ੀ ਕਰ ਰਹੇ ਹੋ ਵਿਕਰਮ ਮਜੀਠੀਆ ਦਾ ਨਾਂ ਅੱਜ ਤੱਕ ਆਇਆ ਹੈ ਤਿੰਨ ਤਿੰਨ ਲੋਕਾਂ ਨੇ ਤਾਂ ਨਾਂ ਲਿਆ ਹੈ ਕੋਰੈਬੋਰੇਟਿਵ ਐਵੀਡੈਂਸ ਆ ਹਿੰਮਤ ਸਿੰਘ ਜੀ ਲੋਕ ਦੇਖ ਰਹੇ ਨੇ ਕਿੰਨੀ ਪੇਸ਼ੈਂਸ ਤੁਸੀਂ ਦਿਖਾ ਰਹੇ ਹੋ ਪੰਜਾਬ ਦੇ ਲੋਕ ਦੇਖ ਰਹੇ ਨੇ ਤੁਹਾਡੀ ਪੇਸ਼ੈਂਸ ਨੂੰ ਤੁਹਾਡੀ ਪੇਸ਼ੈਂਸ ਨੂੰ ਇੱਥੇ ਦੇਖਿਆ ਜਾ ਰਿਹਾ ਹੈ ਤੁਹਾਡੀ ਪੇਸ਼ੈਂਸ ਨੂੰ ਇੱਥੇ ਦੇਖਿਆ ਜਾ ਰਿਹਾ ਹੈ ਤੁਹਾਡੀ ਆਵਾਜ਼ ਤੁਹਾਡੇ ਸਾਹਮਣੇ ਰੱਖ ਰਿਹਾ ਹੈ ਆਵਾਜ਼ ਇਸ ਤਰੀਕੇ ਨਾਲ ਆਵਾਜ਼ ਨਹੀਂ ਹੁੰਦੀ ਕਿ ਤੁਸੀਂ ਆਪਣੀ ਗੱਲ ਬਸ ਆਪਣਾ ਹੀ ਰਾਗ ਲਾਪੀ ਜਾਓ ਆਪਣਾ ਹੀ ਰਾਗ ਤੁਸੀਂ ਲਾਪ ਰਹੇ ਹੋ ਇੰਨੀ ਦੇਰ ਤੋਂ ਵਿਕਰਮ ਮਜੀਠੀਆ ਦਾ ਨਾਂ ਹੈ ਹਸਪਤਾਲ ਚਲੇ ਕੋਰੈਬੋਰੇਟਿਵ ਐਵੀਡੈਂਸ ਆਇਆ ਤਿੰਨ ਤਿੰਨ ਸਮਝ ਜੀ ਤਿੰਨ ਤਿੰਨ ਕੋਰੈਬੋਰੇਟਿਵ ਐਵੀਡੈਂਸ ਆਇਆ ਇਹ ਗੱਲਾਂ ਮੈਂਟਲੀ ਹੋ ਗਏ ਲੱਗਦੇ ਆ ਸਾਨੂੰ ਬਿਲਕੁਲ ਨਹੀਂ ਪੰਜਾਬ ਦੇ ਵਾਸਤੇ ਲੜਾਈ ਲੜਨੀ ਆ ਪੰਜਾਬ ਵਾਸਤੇ ਤੁਸੀਂ ਲੜਾਈ ਇਸ ਤਰੀਕੇ ਨਾਲ ਲੜ ਰਹੇ ਹੋ ਕਿ ਆਪਣੇ ਨੂੰ ਤੁਸੀਂ ਡੋਮੀਨੇਟ ਕਰ ਰਹੇ ਹੋ ਬਸ ਕਹਿਣ ਦੀ ਸ਼ਕਤੀ ਹੈ ਸੁਣਨ ਦੀ ਸ਼ਕਤੀ ਹੈ ਨਹੀਂ ਬਿਲਕੁਲ ਉਹ ਲੱਗ ਵੀ ਰਿਹਾ ਅਸੀਂ ਇਹ ਦੱਸ ਰਹੇ ਆ ਕਿ ਉਹ ਲੱਗ ਵੀ ਰਿਹਾ ਹੈ ਜਿਹਦਾ ਨਾਮ ਇਨਫੋਰਸਮੈਂਟ ਡਾਇਰੈਕਟਰ ਅੱਗੇ ਤਿੰਨ ਤਿੰਨ ਸਟੇਟਮੈਂਟਾਂ ਚ ਆਇਆ ਹੈ ਅੱਜ ਤੱਕ ਇਨਸਾਫ ਨਹੀਂ ਹੋ ਰਿਹਾ ਹਿੰਮਤ ਸਿੰਘ ਜੀ ਡਿਸਕਸ਼ਨ ਵਾਸਤੇ ਬੁਲਾਇਆ ਗਿਆ ਤੁਹਾਨੂੰ ਬਹੁਤ ਗੰਭੀਰ ਮੁੱਦਾ ਹੈ
हिम्मत सिंह जी डिस्कशन वास्ते बुलाया गया तुसी बस अपने मुद्दे से डोमिनेट कर रहे हो। मैं सच बोल रहा हूं, मैं इथे सच बोल रहा हूं, मैं सच्चे फैक्ट्स दस रहा हूं। इन्हां नु कोई इहो जिहा गल्ला करना बाहर स्पीकर दे जाके ला के करना अपना कर बस बिल्कुल जिथे उन्हें ला के बोली जावे ते होर क्या करना है यार। जोशी जी एक मिनट रुको, तुसी रुको सियाने बंदिया वांगू बहस करनी है तो फायदा है। डिस्कशन हो रही है, कोई लड़ाई नहीं हो रही, डिस्कशन हो रही है, लड़ाई नहीं हो रही। हिम्मत सिंह शेरगिल जी डिस्कशन हो रही है, लड़ाई नहीं हो रही, डोमिनेट कर रहे हो, झूठ बोल रहे शेरगिल तो नहीं लेना, कौन की बोलता है, मलूका साहब मेरा सवाल है, मेरा सवाल है मलूका साहब जी टाइम बोली चल मलूका साहब तुम अपनी गल थोड़ा स्ट्रॉन्गली रखो, नहीं दबी चलन दे खुला टाइम दो जी दबी चलन स्ट्रॉन्गली रखो स्ट्रॉन्गली मलूका साहब सिर्फ 3000 पिंडा का ही टारगेट क्यों रखा गया जो प्रेस नोट विच मेंशन है 3000 पिंडा का ही टारगेट क्यों रखा गया है। समझ जी मैं पहला कहता के ਤੁਸੀਂ ਵੇਖੋ ਤੁਹਾਡੀ ਆ ਡਿਊਟੀ ਜੇ ਇਹ ਜੇ ਬੰਦਿਆਂ ਨੂੰ ਐ ਬਹਿਸ ਚਲਾਉਣਾ ਕੋਈ ਫਾਇਦਾ ਨਹੀਂ ਤੁਹਾਡੀ ਬਹਿਸ ਦਾ ਜਾਂ ਤਾਂ ਦਲੀਲ ਨਾਲ ਗੱਲ ਕਰੀਏ ਸਾਡੇ ਚੋਕ ਸਾਹਿਬ ਜੀ ਤੱਥਾਂ ਦੇ ਗੱਲ ਕਰ ਰਹੇ ਆ ਜੀ ਤੱਥਾਂ ਦੇ ਗੱਲ ਕਰ ਰਹੇ ਹਿੰਮਤ ਸਿੰਘ ਜੀ ਤੁਸੀਂ ਡੋਮੀਨੇਟ ਕਰ ਰਹੇ ਹੋ ਤੁਸੀਂ ਡਿਸਕਸ਼ਨ ਤੇ ਰਹਿਣ ਦਿਓ ਨਾ ਇਸ ਡਿਸਕਸ਼ਨ ਨੂੰ ਵੱਧ ਰਹਿਣ ਦਿਓ ਬਹੁਤ ਹੁੰਦੇ ਆ ਮੈਂ ਤਾਂ ਅੱਜ ਪਹਿਲੀ ਵਾਰ ਦੇਖਿਆ ਬਿਲਕੁਲ ਮੈਂ ਪਹਿਲੀ ਵਾਰ ਦੇਖਿਆ ਮੈਂ ਪੜ੍ਹੇ ਲਿਖੇ ਬੇਵਕੂਫ ਬੰਦੇ ਸੁਣਦੇ ਹੁੰਦੇ ਸੀ ਪਹਿਲਾਂ ਅੱਜ ਤੱਕ ਉਹਨੂੰ ਅਕਿਊਜ਼ ਵੀ ਨਹੀਂ ਬਣਾਇਆ ਗਿਆ ਹਿੰਮਤ ਸਿੰਘ ਜੀ ਬਸ एक मिनट मलूका साहब साड़ा सवाल थी कि 3000 पिंडा नु क्यों टारगेट रखा गया है फैक्ट्स की गल कर रहे हैं समझ जी इधर पहला लगाम पा लो फिर चलांगे नहीं फायदा कोई नहीं इधर लगाम पा लो छोटा बंदा तुसी सदया तुसी इनु कंट्रोल करना करो नहीं करना हिम्मत सिंह जी तुसी डिस्कशन ता होण दियो बंद कर दने हिम्मत सिंह जी डिस्कशन ता होण दियो डिस्कशन ता होण दियो तुसी सानू लोड नहीं फिर थोड़ी बैच बैठन दी फिर चले आओ हिम्मत सिंह मलूका साहब रुको एक मिनट नहीं मलूका साहब रुको थोड़ा जा पेशेंस रखो पंजाब के लोग देख रहे हैं।